ਜਦੋਂ ਆਪਾਂ ਹੈਲਥ ਕੇਅਰ ਸਰਵਿਸਿਜ਼ ਦੀ ਗੱਲ ਕਰਦੇ ਹਾਂ ਹੈ ਨਾ ਜੀ, ਕੱਲਾ ਹੌਸਪਿਟਲ ਹੈਲਥ ਕੇਅਰ ਸਰਵਿਸਿਜ਼ ਨਹੀਂ ਹੈ, ਹੋਰ ਬਹੁਤ ਚੀਜ਼ਾਂ ਆਉਂਦੀਆਂ ਨੇ ਹੈਲਥ ਕੇਅਰ ਸਰਵਿਸਿਜ਼ ਦੇ ਵਿੱਚ। ਇਫ ਵੀ ਸਟਾਰਟ ਆਫ ਫੈਮਿਲੀ ਡਾਕਟਰਸ ਦੀ ਜੇ ਆਪਾਂ ਗੱਲ ਕਰ ਲਈਏ, ਵਾਕ ਇਨ ਕਲੀਨਿਕਸ ਆਉਂਦੀਆਂ ਨੇ, ਅਰਜੈਂਟ ਕੇਅਰ ਸੈਂਟਰਸ ਆਉਂਦੇ ਆ, ਹੌਸਪਿਟਲ ਦੇ ਵਿੱਚ ਵੀ ਐਮਰਜੈਂਸੀ ਰੂਮ ਤੋਂ ਇਲਾਵਾ ਹੋਰ ਬਹੁਤ ਕੁਛ ਹੈ, ਬਹੁਤ ਸਾਰੇ ਡਿਪਾਰਟਮੈਂਟਸ ਨੇ, ਸਰਜਰੀਜ਼ ਜਿੱਥੇ ਹੁੰਦੀਆਂ ਨੇ ਉਹ ਡਿਪਾਰਟਮੈਂਟਸ ਨੇ। ਸੋ ਮੈਨੀ ਥਿੰਗਸ ਇਨ ਦ ਹੈਲਥ ਕੇਅਰ ਸਿਸਟਮ। ਆਪਾਂ ਇੱਕ ਇੱਕ ਕਰਕੇ ਸਾਰੀਆਂ ਚੀਜ਼ਾਂ ਦੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ। ਇਫ ਵੀ ਸਟਾਰਟ ਵਿਦ ਦ ਵੈਰੀ ਬੇਸਿਕ ਥਿੰਗ, ਫੈਮਿਲੀ ਫਿਜ਼ੀਸ਼ੀਅਨਸ। ਮੈਂ ਤੁਹਾਡੀ ਵੀ ਰਿਪੋਰਟ ਪੜ੍ਹ ਰਹੀ ਸੀ, ਸਰੀ ਮੈਮੋਰੀਅਲ ਹੌਸਪਿਟਲ, ਸਰੀ ਹੌਸਪਿਟਲ ਫਾਊਂਡੇਸ਼ਨ ਵੱਲੋਂ ਜਿਹੜੀ ਰਿਪੋਰਟ ਜਾਰੀ ਕੀਤੀ ਗਈ। ਆਈ ਵਾਜ਼ ਜਸਟ ਗੋਇੰਗ ਥਰੂ ਦੈਟ ਰਿਪੋਰਟ। ਸਰੀ ਦੇ ਵਿੱਚ ਫੈਮਿਲੀ ਫਿਜ਼ੀਸ਼ੀਅਨਸ ਦੀ ਜਿਹੜੀ ਰੇਸ਼ੋ ਆ ਪਰ ਰੈਜ਼ੀਡੈਂਟ, ਉਹ ਲੋਐਸਟ ਹੈ ਇਨ ਦ BC। That's right. ਲੋਐਸਟ ਹੈਗੀ। ਜਿਵੇਂ ਤੁਸੀਂ ਕਹਿੰਦੇ ਸੀ ਕਿ ਅਸੀਂ ਜਦੋਂ ਐਮਰਜੈਂਸੀ ਡਿਪਾਰਟਮੈਂਟ ਦੇ ਜਿਹੜੇ ਬੰਦੇ ਕੰਮ ਕਰਦੇ ਆ, ਦੇ ਆਰ ਸਟ੍ਰੈਟੇਜਿਕਲੀ ਲੋਕੇਟਡ, ਬਿਕਾਜ਼ ਉਹਨਾਂ ਨੇ ਤਾਂ ਜਿਹੜੇ ਸਿਕਸਟ ਟੂ ਸਿਕਸਟ ਪੇਸ਼ੈਂਟ ਦੇਖਣੇ ਅਤੇ ਗਾਂਹ ਪਹੁੰਚਾਉਣੇ ਆ, ਅਤੇ ਜਿਹੜੀ ਡਿਜ਼ੀਜ਼ ਡਿਟੈਕਟ ਹੋਣੀ ਚਾਹੀਦੀ ਹੈ ਕਮਿਊਨਿਟੀ ਦੇ ਵਿੱਚ, ਅਤੇ ਜਦੋਂ ਡਿਲੇ ਹੁੰਦੀ ਆ ਉਹਨਾਂ ਨੂੰ ਵੀ ਅਸੀਂ ਦੇਖਦੇ ਹਾਂ। ਸੋ ਵੀ ਆਰ ਇਨ ਅ ਵੈਰੀ ਯੂਨੀਕ ਸਿਚੁਏਸ਼ਨ ਦੇ ਸਾਰੀਆਂ ਐਸਪੈਕਟਸ ਸਾਨੂੰ ਇੰਪੈਕਟ ਕਰਦੀਆਂ, ਸੋ ਵੀ ਕੈਨ ਐਕਚੁਅਲੀ ਟਾਕ ਅਬਾਊਟ ਇਟ। ਅਤੇ ਜਿਹੜੀ ਫੈਮਿਲੀ ਡਾਕਟਰ ਦੀ ਹੈਗੀ ਆ, ਯੈਸ, ਆਪਣੇ ਕੋਲ ਹਿਸਟੋਰੀਕਲੀ ਲੋ ਹੈਗੇ ਆ ਆਪਾਂ। ਵੀ ਹੈਵ 59 ਜਿਵੇਂ ਜੇ ਆਪਣੀ ਰੇਸ਼ੀਓ ਹੈਗੀ ਆਪਣੇ ਨੰਬਰਸ ਦੇ ਵਿੱਚ ਕੰਪਲੀਕੇਸ਼ਨ ਤਾਂ ਨਹੀਂ ਕਰਨੀ, ਪਰ ਜਦੋਂ ਆਪਾਂ ਵੈਂਕੂਵਰ ਦੇ ਨਾਲ ਹੀ ਕੰਪੇਅਰ ਕਰਦੇ ਹਾਂ, ਵੀ ਆਰ ਅੱਧ ਤੋਂ ਘੱਟ, like they're what 136 per 100,000 and ਆਪਾਂ ਹੈਗੇ ਆ 59। ਸੋ ਉਹਦਾ ਮਤਲਬ ਹੈਗਾ that ਆਪਣੀ ਐਬਸੋਲੂਟ ਕਮੀ ਤਾਂ ਹੈਗੀ ਆ, ਐਂਡ ਉਹਦੇ ਨਾਲ ਫਰਕ ਵੀ ਬਹੁਤ ਪੈਂਦਾ, ਬਿਕਾਜ਼ ਜਦੋਂ ਐਕਸੈਸ ਤੁਹਾਨੂੰ ਹੈ ਨਹੀਂ ਗੀ ਹੈਲਥ ਕੇਅਰ ਨੂੰ, ਫਿਰ ਜਿਹੜੇ ਤੁਹਾਡੇ ਡਿਜ਼ੀਜ਼ਜ਼ ਹੈਗੇ ਆ, ਜਿਹੜੇ ਆਪਣੇ ਹੈਗੇ ਆ ਲੌਂਗ ਟਰਮ ਕ੍ਰੋਨਿਕ ਮੈਨੇਜਮੈਂਟ, ਜਿਵੇਂ ਡਾਇਬੀਟੀਜ਼, ਹਾਈ ਬਲੱਡ ਪ੍ਰੈਸ਼ਰ, ਉਹਦੇ ਨਾਲ ਫਿਰ ਕਿਡਨੀ ਫੇਲੀਅਰ, ਉਹਦੇ ਨਾਲ ਫਿਰ ਹਾਰਟ ਅਟੈਕ, ਉਹਦੇ ਨਾਲ ਫਿਰ ਸਟ੍ਰੋਕ, ਫਿਰ ਉਹ ਲੇਟਰ ਐਂਡ ਲੇਟਰ ਡਿਟੈਕਟ ਹੁੰਦੇ ਆ, ਫਿਰ ਆਪਣੇ ਆਊਟਕਮਸ ਪੂਰ ਹੈਗੇ ਆ, ਬਿਕਾਜ਼ ਆਪਣੇ ਕੋਲ ਸੇਫਟੀ ਨੈਟ ਹੈ ਨਹੀਂ ਗੀ ਕਮਿਊਨਿਟੀ ਦੇ ਵਿੱਚ ਫਰਮ ਫੈਮਿਲੀ ਡਾਕਟਰਸ। ਕਿਉਂ ਘੱਟ ਹੈ ਜੀ ਫੈਮਿਲੀ ਫਿਜ਼ੀਸ਼ੀਅਨਸ ਦੀ ਗਿਣਤੀ, ਕਿਉਂ ਘੱਟ ਹੈ? Well, I mean, I don't think it's one particular thing, but ਜਿਵੇਂ ਹੁਣ ਜੋ ਆਪਾਂ ਦੇਖਦੇ ਹਾਂ Vancouver, maybe, ਡਾਕਟਰਾਂ ਨੂੰ ਵੀ ਪਤਾ that health services ਜਿਹੜੀਆਂ ਹੈਗੀਆਂ that they are better in Vancouver, right? ਹੁਣ ਜਿਹੜੇ ਆਪਣੇ ਡਾਕਟਰ ਇੱਥੇ ਸਰੀ 'ਚ ਕੰਮ ਕਰਦੇ ਆ, ਉਹ ਰਹਿੰਦੇ ਤਾਂ Vancouver 'ਚ ਹੀ ਆ। ਹੁਣ 90%, 95% ਜਿਹੜੇ emergency doctors ਆ, cardiologists, ਸਾਰੇ hospital ਤੁਸੀਂ ਲਾ ਲਓ, 95% ਉੱਥੇ ਰਹਿੰਦੇ ਵੈਨਕੂਵਰ ਰਹਿੰਦੇ। ਸੋ ਉਹਨਾਂ ਨੂੰ ਪਤਾ ਸਹੂਲਤਾਂ ਜ਼ਿਆਦਾ ਆ ਉੱਥੇ ਬੈਟਰ। ਹੁਣ ਲਾਈਕ ਹਿਸਟੋਰੀਕਲੀ ਆਪਣੀ ਜਿਹੜੀ ਇੱਥੇ ਡਿਵੈਲਪਮੈਂਟ ਹੁਣ ਤਾਂ ਹੁੰਦੀ ਹੈ, ਬਿਗ ਬੂਮ ਤਾਂ ਹੁਣ ਹੈਗੀ ਆ, ਰਾਈਟ? ਪਰ ਇਫ ਜਦੋਂ ਤੁਸੀਂ ਦੇਖਦੇ ਆ ਜਿਹੜੇ ਜਿਹੜੇ ਹਾਇਰ ਐਜੂਕੇਟਿਡ ਇੰਡੀਵਿਜੂਅਲ ਸੀਗੇ, ਉਹ ਮੇਨਲੀ ਗ੍ਰੈਵਿਟੇਟ ਟੂਵਰਡਸ ਵੈਂਕੂਵਰ। ਸੋ ਇਹ ਹੁਣ ਅਸੀਂ ਉਹਨਾਂ ਨੂੰ ਇਨਕਰੇਜ ਕਰਦੇ ਹਾਂ ਵਿਦ ਦੀ ਇਨਫਰਾਸਟਰਕਚਰ ਦੈਟ ਵੀ ਹੈਵ ਹੀਅਰ, ਇਨਸੈਂਟਿਵਾਈਜ਼ ਉਹਨਾਂ ਨੂੰ ਕਰਦੇ ਹਾਂ ਟੂ ਕਮ ਟੂ ਸਰੀ। ਇਹ ਸੋਲਵ ਹੋ ਸਕਦੀ ਹੈ ਪ੍ਰੋਬਲਮ? ਜਿਹੜੀ ਗਿਣਤੀ ਘੱਟ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਅਟਰੈਕਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਇਨਸੈਂਟਿਵਸ ਵਗੈਰਾ ਦੇ ਕੇ, ਜਾਂ ਹੋਰ ਇਨਕਰੇਜ ਕੀਤਾ ਜਾਂਦਾ ਵੀ ਇੱਧਰ ਨੂੰ ਤੁਸੀਂ ਆ ਜਾਓ, ਹੋਰ ਕੀ ਕੀਤਾ ਜਾ ਸਕਦਾ? ਨੋ, ਆਈ ਥਿੰਕ that ਜਿਹੜੀ ਹੁਣ ਆਪਾਂ ਓਪਨ ਅਪ ਕਰਨੇ ਹੈਗੇ ਆ, ਲਾਈਕ ਜਦੋਂ ਇਹ BC ਗਵਰਨਮੈਂਟ ਅਤੇ ਐਂਡ ਜਿਹੜੀ BC ਕਾਲਜ ਹੈਗੇ ਆ, ਉਹਨਾਂ ਦੇ ਅਸੀਂ ਵੀ ਬਹੁਤ ਫਰਸਟ੍ਰੇਟਡ ਹੈਗੇ ਆ, ਬਿਕਾਜ਼ ਉਹ ਟਾਈਮ ਬਾਹਲਾ ਲਾਉਂਦੇ ਆ ਟੂ ਗੈਟ ਪੀਪਲ ਜਿਹੜੇ ਬਾਹਰ ਬੈਠੇ ਹੈਗੇ ਆ, ਵੈਰੀ ਹਾਈਲੀ ਕੁਆਲੀਫਾਈਡ ਫਿਜ਼ੀਸ਼ੀਅਨਸ that are looking for jobs in British Columbia, ਉਹਨਾਂ ਦੀ ਫੈਮਲੀਜ਼ ਹੈਗੇ ਆ, ਔਰ ਉਹ ਬਾਹਰ ਪੜ੍ਹ ਗਏ ਆ ਅਤੇ ਉਹਨਾਂ ਨੇ ਮੁੜ ਕੇ ਆਉਣਾ। ਤੁਸੀਂ ਹੁਣ ਕਿਸੇ ਨੂੰ ਵੀ ਪੁੱਛ ਲਓ, ਜੇ ਇਨ ਪ੍ਰੋਸੈਸ ਹੁਣ ਵੀ ਉਹਨਾਂ ਨੂੰ 8 ਮਹੀਨੇ 9 ਮਹੀਨੇ ਲੱਗ ਜਾਂਦੇ ਆ। ਗ੍ਰੈਜੂਏਸ਼ਨ ਕੀਤੀ ਹੁੰਦੀ ਆ ਉਹਨਾਂ ਦੀ, ਐਗਜ਼ਾਮ ਸਾਡੇ ਦਿੱਤੇ ਹੁੰਦੇ ਆ, ਬਟ ਫੋਰ ਵੈਰੀਫਿਕੇਸ਼ਨ ਪ੍ਰੋਸੈਸ। ਹੁਣ ਇਹ ਜਿਹੜੇ ਉਹ ਲੋਕ ਜਿਹਨੇ ਇੱਥੇ ਆ ਕੇ ਸੈਟਲ ਹੋਣਾ, ਉਹਨਾਂ ਨੇ ਇਸ ਏਰੀਆ 'ਚ ਹੀ ਜਾ ਕੇ ਸੈਟਲ ਹੋਣਾ, ਸਰੀ, ਲੈਂਗਲੀ, ਬਿਕਾਜ਼ ਦੇ ਆਰ ਪ੍ਰਾਈਸਡ ਆਊਟ ਆਫ ਵੈਂਕੂਵਰ। ਵੈਂਕੂਵਰ ਤਾਂ ਇਜ਼ ਵੈਰੀ ਆਪਾਂ ਜਦੋਂ ਦੇਖਦੇ ਹਾਂ ਫਰਮ ਇਕਨੋਮਿਕ ਸਟੈਂਡ ਪੁਆਇੰਟ ਟੂ। ਸੋ ਉਹਨਾਂ ਨੇ ਜਦੋਂ ਆਪਾਂ ਉਹ ਸਪੀਡ ਅਪ ਕਰ ਦਈਏ ਪ੍ਰੋਸੈਸ, ਐਂਡ ਆਪਾਂ ਕਹਿ ਦਈਏ ਲੁੱਕ ਆਰ ਬੋਰਡਰਸ ਆਰ ਓਪਨ, ਦੇ ਆਰ ਮੋਰ ਲਾਈਕਲੀ ਟੂ ਕਮ ਹੀਅਰ। ਜੋ ਕਿਤੇ ਹੋਰ ਵੀ ਹੈਗੇ ਆ, ਜਿਵੇਂ ਹੁਣ Calgary or Saskatchewan, ਉੱਥੇ ਵੀ ਕੋਈ ਜਿਹੜੇ ਟ੍ਰੇਨ ਹੈਗੇ ਆ, like a lot of, ਆਪਾਂ ਵੀ, BC is strategically located, people want to live here, right? ਤੇ ਜਦੋਂ ਉਹਨਾਂ ਨੇ ਇੱਥੇ ਆਏ ਵੀ, most likely they're going to be settling in the valley. So that's the solution. ਸੋ ਉਹੀ ਜਿਹੜੀ ਉਹਨਾਂ ਦੇ ਕ੍ਰੈਡੈਂਸ਼ੀਅਲਸ ਇਵੈਲੂਏਟ ਹੋਣ ਨੂੰ, ਉਹਨਾਂ ਨੂੰ ਵਾਪਸ ਉਸ ਵਰਕਫੋਰਸ ਦੇ ਵਿੱਚ ਲੈ ਕੇ ਆਉਣ ਨੂੰ ਜਿਹੜਾ ਟਾਈਮ ਲੱਗਦਾ, ਉਹ ਟਾਈਮ ਇਜ਼ ਅ ਡੈਟਰੈਂਟ। Yeah, it's a waste of time. ਉਹ ਤਾਂ ਬਹੁਤ ਟਾਈਮ ਲੱਗਦਾ, ਜਿਹੜੀ ਰੀਸੈਂਟਲੀ ਅਨਾਊਂਸਮੈਂਟਸ ਹੋਈਆਂ ਨੇ ਜੀ, ਪ੍ਰੀਮੀਅਰ ਡੇਵਿਡ ਈਬੀ ਨੇ ਅਨਾਊਂਸਮੈਂਟਸ ਕੀਤੀਆਂ ਨੇ ਕਿ ਇੰਟਰਨੈਸ਼ਨਲੀ ਟ੍ਰੇਨਡ ਪ੍ਰੋਫੈਸ਼ਨਲਸ ਨੂੰ ਜਲਦੀ ਤੋਂ ਜਲਦੀ ਵਰਕਫੋਰਸ ਦੇ ਵਿੱਚ ਸਿਮੂਲੇਟ ਕੀਤਾ ਜਾਊਗਾ। ਉਹਨਾਂ ਅਨਾਊਂਸਮੈਂਟਸ ਨਾਲ, ਉਹਨਾਂ ਮੈਜਰਸ ਨਾਲ ਕੋਈ ਫਰਕ ਪਊਗਾ? ਉਹਨਾਂ ਨੇ ਕਿਹਾ ਸੀਗਾ ਫॉर ਦੀ ਐਮਰਜੈਂਸੀ ਡਿਪਾਰਟਮੈਂਟ ਮੇਨਲੀ। ਹੁਣ ਜਦੋਂ ਆਪਾਂ ਉਹ ਦੇਖਦੇ ਹੈਗੇ ਆ, ਯੈਸ, ਸਰਟਨ ਏਰੀਆਜ਼ ਦੇ ਵਿੱਚ ਨਾਟ ਦੀ ਫੈਮਿਲੀ ਫਿਜ਼ੀਸ਼ੀਅਨਸ, ਨਾਟ ਗਲੋਬਲੀ। ਜਿਹੜਾ ਅਸੀਂ ਦੇਖਿਆ ਰਿਪੋਰਟ ਇਜ਼ ਮੇਨਲੀ ਫॉर ਟੂ ਵਰਕ ਇਨ ਦੀ ਐਮਰਜੈਂਸੀ ਡਿਪਾਰਟਮੈਂਟ, ਬਿਕਾਜ਼ ਕ੍ਰਾਈਸਿਸਿਸ ਆਰ ਦੇਅਰ। ਜਿਹੜੇ ਹੁਣ ਪ੍ਰੋਸੈਸ ਤਾਂ ਹੈਗਾ, ਲਾਈਕ ਇਫ ਯੂ ਵਾਂਟ ਟੂ ਕਮ ਐਜ਼ ਅ ਫੈਮਿਲੀ ਫਿਜ਼ੀਸ਼ੀਅਨ trained in the United States to come here,
Actually, ਉੱਥੇ 3 years ਦੀ ਟ੍ਰੇਨਿੰਗ ਹੈ, ਇੱਥੇ 2 ਸਾਲ ਦੀ ਟ੍ਰੇਨਿੰਗ ਹੈ. So like they should be fast tracked to come. But ਜਿਹੜੀ ਆਹ PA ਦੀ ਗੱਲ ਹੈਗੀ ਆ, it is mainly for the emergency departments. In certain areas it will work. ਜਿਵੇਂ ਹੁਣ ਜਿਹੜੇ hospitals that are very struggling from manpower issue. But ਜਿਵੇਂ ਆਪਣੇ hospital ਵਿੱਚ Surrey, I don't think it would make much of a difference, because ਜਦੋਂ ਆਪਾਂ ਦੇਖਦੇ ਹਾਂ that ਆਪਣੀ manpower ਦੀ ਕਦੀ issue ਨਹੀਂ ਗੀ, it's an infrastructure issue, right? And so ਜਦੋਂ ਤੁਸੀਂ ਹੁਣ ਹੋਰ ਲੋਕ ਬਾੜ ਦੋ ਦੇ ਉਸ small ਥਾਂ ਦੇ ਵਿੱਚ, and it's just going to clog up the system even more. So ਜਿਹੜਾ credentials ਵਾਲੀ ਗੱਲਬਾਤ ਪ੍ਰੀਮੀਅਰ DVDB ਵੱਲੋਂ ਅਨਾਉਂਸਮੈਂਟਸ ਕੀਤੀਆਂ ਗਈਆਂ ਨੇ, ਉਹਦਾ ਫਾਇਦਾ ਫੈਮਿਲੀ ਫਿਜ਼ੀਸ਼ੀਅਨਸ ਵਾਲੀ ਸਾਈਡ ਨਹੀਂ ਹੋਣਾ ਹੈਗਾ. Correct. ਉਹ ਸਿਰਫ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਜਿਹੜੇ ਕੰਮ ਕਰਦੇ ਆ ਡਾਕਟਰਸ, ਉਹਨਾਂ ਵਾਸਤੇ ਫਾਸਟ ਟਰੈਕ ਹੁੰਦੀਆਂ ਨੇ ਚੀਜ਼ਾਂ. ਨਹੀਂ, ਜਿਹੜੇ ਉਹਨਾਂ ਦੇ ਹੈਗੇ ਆ ਫॉर ਅਸਿਸਟੈਂਸ, ਜਿਵੇਂ ਉਹ ਵੀ ਅੱਜ ਇਕੱਲੇ ਨਹੀਂ ਪੇਸ਼ੈਂਟ ਦੇਖ ਸਕਦੇ, ਦੇ ਆਰ ਜਸਟ ਅਸਿਸਟੈਂਟਸ. ਉਹਨਾਂ ਨੇ ਤਾਂ ਜਿਵੇਂ ਜਿਹੜੇ ਅਸੀਂ ਉਹਨਾਂ ਨੂੰ ਟਾਸਕ ਦੋਗੇ, ਔਰ those are the things that they're there to support us. So do I think it's going to make an overall impact? Minimal. So still ਫੈਮਿਲੀ ਫਿਜ਼ੀਸ਼ੀਅਨ ਵਾਲੀ ਸਾਈਡ ਹਲੇ ਕੰਮ ਕਰਨਾ ਬਹੁਤ ਬਾਕੀ ਹੈਗਾ. Oh, absolutely. ਆਪਣੇ ਨਾਲ ਆਪਾਂ ਨੂੰ recruit ਵੀ ਕਰਨੀ ਚਾਹੀਦੀ ਹੈ. Look, ਜਿਹੜੇ family doctor ਹੈਗੇ, we should say to the world, say that look, we are open. Our borders are open. ਉਹ obviously credentialing process ਹੈਗੀ ਹੈ, ਜਿਹੜੇ ਆਪਣੇ ਦੇਖਣੀ ਹੈ, standard ਹੁੰਦਾ ਸਾਰਿਆਂ ਦਾ, like that they will have, right? And ਹੁਣ ਜੋ ਜਿਹੜੇ England train ਹੋਏ ਹੈਗੇ ਆ, ਜਿਹੜੇ England ਬੈਠੇ ਆ ਲੋਕ ਜਿਹੜੇ ਇੱਥੇ ਆਉਣਾ ਮੰਗਦੇ ਆ, just going through the process, going through the immigration process, workforce, ਬਹੁਤ ਚੀਜ਼ਾਂ ਹੈਗੀਆਂ. And I can tell you firsthand, because ਅਸੀਂ ਲੋਕਾਂ ਨੂੰ ਲਿਆਉਂਦੇ ਵੀ ਹੈਗੇ ਆ, right? We go through the process, and it's excruciating. ਅੱਛਾ ਡਾਕਟਰ, ਇੱਕ ਨਾ ਆਪਣੇ BC ਦੀ ਗਵਰਨਮੈਂਟ ਨੇ, BC NDP ਗਵਰਨਮੈਂਟ ਨੇ 2018 ਦੇ ਵਿੱਚ ਅਰਜੈਂਟ ਪ੍ਰਾਇਮਰੀ ਕੇਅਰ ਸੈਂਟਰਸ ਖੋਲ੍ਹੇ ਸੀਗੇ. ਹਾਂਜੀ. ਸਰੀ ਦੇ ਵਿੱਚ ਮੇਰੇ ਖਿਆਲ 2 ਨੇ ਆਪਣੇ, ਹੈ ਨਾ, ਇੱਕ ਵੌਲੀ ਦੇ ਵਿੱਚ, ਇੱਕ ਨਿਊਟਨ ਦੇ ਵਿੱਚ ਹੈ. ਇਹ ਪ੍ਰਾਇਮਰੀ ਕੇਅਰ ਸੈਂਟਰਸ ਜਦੋਂ ਖੋਲ੍ਹੇ ਗਏ ਸੀ, ਉਦੋਂ ਇਹ ਕਿਹਾ ਗਿਆ ਸੀਗਾ ਕਿ ਇਟਸ ਇਨ ਬਿਟਵੀਨ ਥਿੰਗ, ਰਾਈਟ? ਇਨ ਬਿਟਵੀਨ ਇਨ ਦਾ ਸੈਂਸ ਕਿ ਫੈਮਿਲੀ ਡਾਕਟਰ ਕੋਲ ਤੁਸੀਂ ਜਾ ਰਹੇ ਹੋ, ਉਹ ਤੁਹਾਡੀਆਂ ਨੀਡਸ ਪੂਰੀਆਂ ਨਹੀਂ ਕਰ ਰਹੇ, ਤੁਸੀਂ ਅਰਜੈਂਟ ਕੇਅਰ ਸੈਂਟਰ ਐਮਰਜੈਂਸੀ ਰੂਮ ਦੇ ਵਿੱਚ ਜਾ ਰਹੇ ਹੋ, ਉੱਥੇ ਰਸ਼ ਵੱਧ ਰਿਹਾ. ਸੋ ਦੋਨਾਂ ਦੇ ਵਿਚਾਲੇ ਅਸੀਂ ਅਰਜੈਂਟ ਕੇਅਰ ਸੈਂਟਰਸ ਖੋਲ੍ਹਤੇ. ਤੁਹਾਨੂੰ ਜੇ ਜ਼ਰੂਰਤ ਹੈਗੀ, ਤੁਸੀਂ ਡਾਕਟਰ ਕੋਲ ਨਹੀਂ ਜਾ ਸਕਦੇ, ਐਮਰਜੈਂਸੀ ਤੁਹਾਡੀ ਹੈ ਨਹੀਂ ਕਿ ਤੁਸੀਂ ਵਿੱਚ ਚਲੇ ਜਾਓ, ਅਰਜੈਂਟ ਕੇਅਰ ਸੈਂਟਰ ਦੇ ਵਿੱਚ ਚਲੇ ਜਾਓ. ਹਾਊ ਆਰ ਦੀਜ਼ ਅਰਜੈਂਟ ਕੇਅਰ ਸੈਂਟਰਸ ਵਰਕਿੰਗ ਰਾਈਟ ਨਾਓ? So if that was the message to the community, a galt message siga, because that is not true at all. Okay. Inna ne primary urgent care center kiya siga, but that was inna nu assi force vi kita siga to change the name. Then they change vi kita siga the name, and they cannot call it urgent care, because jehdi cheezain urgent care da chondiyan, like lacerations, ਜਿਵੇਂ joint reductions, ਉਸ ਟਾਈਮ ਤੇ 2018 ਦੇ ਵਿੱਚ ਨਹੀਂ ਸੀਗੀਆਂ, ਤੇ ਉਹਨਾਂ ਨੇ ਫਿਰ ਵੀ ਐਮਰਜੈਂਸੀ ਡਿਪਾਰਟਮੈਂਟ ਵਿੱਚ ਭੇਜਣਾ ਸੀਗਾ. ਇਹਨਾਂ ਨੇ ਕੀਤਾ ਸੀਗਾ to solve the GP crisis, because ਉਸ ਟਾਈਮ ਤੇ ਜਦੋਂ 2018 ਸੀਗਾ, they were wanting ਜਿਹੜੇ ਪੇਸ਼ੈਂਟ ਹੈਗੇ ਉਹ ਅਟੈਚ ਹੋਣ GPਆਂ ਦੇ ਨਾਲ, and it was nothing to do with the urgent care center. And ਫਿਰ ਮਗਰੋਂ ਜਦੋਂ ਉਹ GP ਇੰਨੇ ਪੇਸ਼ੈਂਟ ਨਹੀਂ ਉਹਨਾਂ ਨੇ ਅਟੈਚ ਕੀਤੇ, ਫਿਰ ਅਸੀਂ ਐਮਰਜੈਂਸੀ ਗਰੁੱਪ ਗਏ ਸੀਗੇ ਮਿਨਿਸਟਰੀ ਕੋਲੇ ਅਤੇ ਫਰੇਜ਼ਰ ਹੈਲਥ ਕੋਲੇ, ਅਤੇ ਅਸੀਂ ਉਹਨਾਂ ਨੂੰ ਕਿਹਾ ਸੀਗਾ that ਦੇਖੋ ਇਹ ਥੋੜ੍ਹਾ ਜਿਹਾ ਇਨਐਫੀਸ਼ੀਐਂਟ ਸਿਸਟਮ ਹੈਗਾ, ਥੋੜ੍ਹਾ ਫਰਕ ਤਾਂ ਬਾਹਲਾ ਪੈਂਦਾ ਨਹੀਂ, ਅਟੈਚਮੈਂਟ ਤਾਂ ਬਾਹਲਾ ਹੈ ਨਹੀਂ ਗੇ, ਪੇਸ਼ੈਂਟ ਤਾਂ ਫਿਰ ਵੀ ਐਮਰਜੈਂਸੀ ਡਿਪਾਰਟਮੈਂਟ ਦੇ, ਅਸੀਂ ਉੱਥੇ ਆਪਦੇ ਬੰਦੇ ਲਾਉਂਦੇ ਹਾਂ, ਸਾਨੂੰ ਅਸੀਂ ਥਾਂ ਦਿਓ. And then we lobbied the ministry to change the codes, and ਫਿਰ we're the first one actually in ਜਿਹੜੇ urgent care that ਕਰ ਸਕਦੇ ਆ, that emergency trained doctors ਉੱਥੇ ਕਰਦੇ ਆ. So ਹੁਣ recently ਅਸੀਂ ਹੁਣ ਉਹਦੇ 'ਚ ਦੇਖ ਸਕਦੇ ਹੈਗੇ ਆ, like lacerations, fractures, ਇਹ ਜਿਹੀਆਂ ਚੀਜ਼ਾਂ. So is it working? Well, with the change that we've made, yes, it's working. But ਜਿਹੜੇ ਉਹ ਹੈਗੇ ਆ that are very low level cases, ਜਿਹੜੇ ਹੁੰਦੇ ਨਾ, like ਜਿਵੇਂ ਸਾਡੇ class system ਹੁੰਦਾ, CTAS score ਹੁੰਦਾ, ਜਿਵੇਂ ਜਦੋਂ 1 ਹੁੰਦਾ ਉਦੋਂ ਤੇ let's just say life threatening and death, and 5 is the lowest, and we're typically seeing CTAS 5s there. So ਜਿਹੜੇ walk-in clinics ਦੇਖਣੇ ਹੋਣੇ ਚਾਹੀਦੇ ਸੀਗੇ, ਉਹ ਹੁਣ ਇਹਨਾਂ ਸੈਂਟਰਸ 'ਚ ਲੱਗ ਜਾਂਦੇ, ਰਾਈਟ? ਐਂਡ ਵੀ ਆਰ ਓਪਨ, ਅਸੀਂ ਕੋਈ ਡਿਸਕ੍ਰਿਮੀਨੇਟ ਨਹੀਂ ਕਰਦੇ. ਜਦੋਂ ਇਫ ਯੂ ਨੀਡ, ਮੈਂ ਹੁਣ ਸਾਨੂੰ ਵੀ ਪਤਾ, ਐਕਸਪੈਸ਼ਲੀ ਜਿਹੜੀ ਆਪਣੀ ਹੈਗੀ ਆ ਜਿਹੜੀ ਇੱਥੇ ਸਟੂਡੈਂਟ ਪਾਪੂਲੇਸ਼ਨ, ਜਿਹੜੀ ਇਮੀਗ੍ਰੈਂਟ ਪਾਪੂਲੇਸ਼ਨ, ਜਿਨ੍ਹਾਂ ਕੋਲ ਐਕਸੈਸ ਹੈ ਨਹੀਂ, ਜਿਨ੍ਹਾਂ ਨੂੰ ਪਤਾ ਨਹੀਂ ਗਾ ਕਿੱਥੇ ਜਾਣਾ, ਕੀ ਕਰਨਾ, ਕਿਵੇਂ ਨੈਵੀਗੇਟ ਕਰਨਾ ਥਰੂ ਦਿਸ ਕੰਪਲੀਕੇਟਡ ਹੈਲਥ ਕੇਅਰ ਸਿਸਟਮ, ਦੈਟ ਅਸੀਂ ਵੀ ਆਰ ਓਪਨ ਐਟ 10 to 8 o'clock. ਅੱਛਾ ਡਾਕਟਰ, ਇੱਕ ਨਾ ਸ਼ਿਕਾਇਤ ਹੁੰਦੀ ਹੈ ਜੀ ਪੇਸ਼ੈਂਟਸ ਦੀ, ਜਦੋਂ ਪੇਸ਼ੈਂਟਸ ਵਾਕ-ਇਨ ਕਲੀਨਿਕ 'ਤੇ ਜਾਂਦੇ ਨੇ, ਜਾਂ ਫਿਰ ਇਹ ਜਿਹੜੇ ਸੈਂਟਰਸ ਖੁੱਲ੍ਹੇ ਹੋਏ ਨੇ, ਪ੍ਰਾਇਮਰੀ ਕੇਅਰ ਸੈਂਟਰਸ ਖੁੱਲ੍ਹੇ ਹੋਏ, ਇੱਥੇ ਜਾਂਦੇ ਨੇ, ਡਾਕਟਰਸ ਨਾ ਰੈਫਰ ਨਹੀਂ ਕਰਦੇ ਜਾਂ ਕੋਈ ਦਵਾਈ ਨਹੀਂ ਲਿਖ ਕੇ ਦਿੰਦੇ, ਉਹ ਦੇਖਦੇ ਨੇ, ਦੇਖ ਕੇ ਤੁਹਾਨੂੰ ਤੋੜ ਦਿੰਦੇ ਨੇ. ਸੋ ਪੇਸ਼ੈਂਟਸ ਹਮੇਸ਼ਾ ਕੰਪਲੇਨ ਕਰਦੇ ਨੇ ਵੀ ਪ੍ਰੋਪਰਲੀ ਤਾਂ ਉਹਨਾਂ ਨੇ ਚੈੱਕਅਪ ਹੀ ਨਹੀਂ ਕੀਤਾ ਹੈਗਾ. ਸਾਡਾ ਉੱਥੇ ਜਾਣ ਦਾ ਫਾਇਦਾ ਕੀ ਹੋਇਆ? ਵੀ ਵੈਂਟ ਦੇਅਰ, ਵੀ ਵੇਸਟਡ ਆਰ ਟਾਈਮ, ਐਂਡ ਵੀ ਕੇਮ ਬੈਕ ਵਿਦ ਨਥਿੰਗ. To walk-in clinics?
and also the primary care center. Yeah, so ਜਿਹੜੀ ਦਵਾਈ ਦੀ ਗੱਲ ਹੈਗੀ ਮੈਨੇਜਮੈਂਟ ਦੇ ਚ ਆਪਾਂ ਜਾ ਨਹੀਂ ਸਕਦੇ because every case is different, right? So ਹੁਣ a lot of times ਤੁਹਾਨੂੰ maybe antibiotic ਨਹੀਂ ਚਾਹੀਦੇ, right? Like a lot, ਆਪਾਂ ਨੂੰ ਤਾਂ ਹੀ ਤਾਂ ਆਪਾਂ ਡਾਕਟਰ ਕੋਲ ਜਾਂਦੇ ਆ to make that decision. So I can't comment on ਉਹਨਾਂ ਦੀ ਜਿਹੜੀ practice ਹੈਗੀ ਆ. But as far as a referral, ਸਾਨੂੰ ਹੁੰਦਾ that ਜਦੋਂ ਅਸੀਂ ਕਿਸੇ ਨੂੰ refer ਕੀਤਾ ਨਾ ਉਹ responsibility ਹੁੰਦੀ ਆ. So that's the biggest problem. ਜਿਵੇਂ ਹੁਣ ਮੇਰੇ ਕੋਲ ਕੋਈ ਆਵੇ ਤੇ ਮੈਨੂੰ ਪਤਾ that ਉਹਨਾਂ ਨੂੰ stress test ਚਾਹੀਦਾ or MRI ਚਾਹੀਦੀ ਆਪਾਂ ਨੂੰ ਕੋਈ concern ਆ and let's just say it's a GP standpoint. ਫਿਰ ਉਹਨੇ follow up ਕਰਨਾ. ਫਿਰ ਜਦੋਂ result ਹੋ ਗਿਆ ਉਹ ਕਿਹਨੇ ਦੇਖਣਾ? So that's why the GP part is very important because ਹੁਣ ਜਦੋਂ ਅਸੀਂ walking clinic ਜਾਂਦੇ ਉਹ ਤੁਹਾਡੇ family doctor ਨਹੀਂ ਬਣ ਗਏ, right? So ਹੁਣ let's just say ਤੁਹਾਡਾ MRI ਹੋਇਆ because something with the knee or maybe ਆਪਾਂ ਨੂੰ ਸੋਚ ਹੈਗੀ ਤੁਹਾਡੇ headache ਹੋਈ ਜਾਂਦੇ ਤੇ ਕੁਛ ਪ੍ਰੋਬਲਮ ਹੈਗੀ ਆ ਤੇ MRI ਕਰਨੀ ਆ if we're ruling out cancer or something. ਹੁਣ ਉਹ ਜਿਹੜਾ result ਹੈਗਾ who's going to follow that result? So that's the primary role of family physicians because ਉਹ ਤੁਹਾਡਾ ਸਾਰਾ well-being ਦੇਖ ਸਕਦੇ ਆ and ਸਾਰੇ consultant ਤੋਂ information ਲੈ ਕੇ and then make an adequate plan. Okay, talking about the family physicians one more time. ਹੁਣ ਜਿਵੇਂ ਤੁਸੀਂ ਕਹਿੰਦੇ ਹੋ primarily ਤਾਂ family physician ਹੀ responsible ਆ ਸਾਰੀ health ਵਾਸਤੇ. ਫੈਮਿਲੀ ਜਦ ਦਾ COVID-19 ਪੈਂਡੈਮਿਕ ਆਇਆ ਜੀ ਵਰਚੁਅਲ ਵਿਜ਼ਿਟਸ ਬਹੁਤ ਵੱਧ ਗਈਆਂ ਬਹੁਤ ਪੇਸ਼ੈਂਟਸ ਇਸ ਗੱਲ ਨੂੰ ਕੰਪਲੇਨ ਕਰਦੇ ਆ ਸਾਡੇ ਲਿਸਨਰਸ ਅਸੀਂ ਕਈ ਵਾਰੀ ਓਪਨ ਲਾਈਨ ਸੈਗਮੈਂਟਸ ਵੀ ਕੀਤੇ ਨੇ ਲਿਸਨਰਸ ਵੀ ਆ ਕੇ ਦੱਸਦੇ ਉਹ ਕਹਿੰਦੇ ਡਾਕਟਰ ਹੁਣ ਦੇਖਦੇ ਨਹੀਂ ਡਾਕਟਰ ਸਾਨੂੰ ਫੋਨ ਤੇ ਅਪਾਇੰਟਮੈਂਟ ਦੇ ਦਿੰਦੇ ਆ ਫੋਨ ਤੇ ਗੱਲ ਕਰ ਲੈਂਦੇ ਆ ਹਾਊ ਫੇਅਰ ਇਜ਼ ਦੈਟ ਸੋ ਮੇਰੇ ਖਿਆਲ ਦੇ ਨਾਲ this should be the choice of the patient, not the choice of the doctor. I truly believe that because and whose choice is it right now? Ek choice hai. I mean, it's the physicians, obviously, right? ਹੁਣ ਤਾਂ ਹੀ complain ਕਰਦੇ because ਜਦੋਂ ਉਹਨਾਂ ਦੀ choice ਹੁੰਦੀ ਤਾਂ ਫਿਰ ਤਾਂ ਉਹਨਾਂ ਨੇ ਜਾਵੜਨਾ ਸੀ ਅੰਦਰ. But the issue is that ਜਿਹੜੇ family doctor ਹੈਗੇ maybe they got a little bit too comfortable, right? ਮੈਂ ਹੁਣ ਜਦੋਂ ਇਹ switch ਹੋਇਆ ਸੀਗਾ, I mean, that was a big change, right? ਤੁਸੀਂ ਹੁਣ ਦੇਖੋ ਹੁਣ you go from one system and completely overnight ਤੁਹਾਨੂੰ ਦੂਜੇ system ਜਾਣਾ ਪੈਂਦਾ. So there was a lot of fast tracking on things like ਜਿਵੇਂ ਆਪਾਂ information data change ਕਰਦੇ ਹਾਂ with referral patterns, faxes, ਜਿਵੇਂ information ਚੱਲਦੀ ਹੈ, right? ਪਹਿਲਾਂ ਅਸੀਂ email ਵੀ ਨਹੀਂ ਕਰਦੇ ਹੁੰਦੇ ਸੀਗੇ patient information, right? So now you have encrypted emails and stuff. But so a lot of that has changed and ਉਹਦੇ ਵਿੱਚ ਉਹਦਾ ਵੀ utility ਹੈਗੀ ਆ like so not everybody needs to see a physician but ਇਹ on patient ਦੀ choice ਹੋਣੀ ਚਾਹੀਦੀ and I think that is a strong voice that they should have because ਸਾਡੇ ਕੋਲ ਵੀ ਆਉਂਦੇ ਆ like they don't complain to you but they come to the emergency department they ਸਾਨੂੰ ਤਾਂ ਕਿਸੇ ਨੇ ਦੇਖਿਆ ਨਹੀਂਗਾ and sometimes there are misses because ਜਿਹੜੀ subtlety ਹੁੰਦੀ ਹੈ ਮੈਂ always talk about that if it is about a lot of people ਜਦੋਂ emergency department ਆਉਂਦੇ ਸਾਡੀ radar on ਵੀ ਹੁੰਦਾ ਜਦੋਂ ਉਹਨਾਂ ਦੇ ਹੈ ਨਹੀਂ ਨਾ very serious concerns or very serious complaints ਸਾਨੂੰ socially ਵੀ ਦੇਖਣਾ ਪੈਂਦਾ ਹੁੰਦਾ that is this an escape ਇਹ ਬਾਹਰੋਂ ਨਿਕਲਦੇ ਘਰੋਂ is there something else going on more than just ਮੇਰਾ ਢਿੱਡ ਦੁਖਦਾ like there's more than that, right? And so you lose that component really ਜਦੋਂ ਤੁਸੀਂ ਹੈਗੇ with the camera, right? Because ਤੁਹਾਨੂੰ ਹੋਰ ਨਹੀਂ ਪਤਾ ਕੌਣ ਕਰੇਗਾ ਹੈਗਾ and so I think that patient doctor relationship ਹੋਣਾ ਚਾਹੀਦਾ it should be preserved and it should be one-to-one and there's certain cases and areas where maybe medication refill or ਤੁਸੀਂ ਕਿਸੇ ਨੂੰ ਦੇਖਣਾ for those cases I think that's fine but it's hard to evaluate. Okay, ਜੇ ਪੇਸ਼ੈਂਟਸ ਨੂੰ ਇਹ ਸਮੱਸਿਆ ਆ ਰਹੀ ਹੈ ਜੀ ਉਹ ਕਿਹਨੂੰ ਕੰਟੈਕਟ ਕਰਨ ਕਿਹਨੂੰ ਦੱਸਣ ਇਹ ਜੇ ਹੁਣ ਆਪਣੇ ਫੈਮਿਲੀ ਫਿਜ਼ੀਸ਼ੀਅਨ ਨਹੀਂ ਦੇਖ ਰਿਹਾ ਬਹੁਤ ਟਾਈਮ ਹੋ ਗਿਆ ਬਹੁਤ ਵਾਰੀ ਅਪਾਇੰਟਮੈਂਟਸ ਲੈਣ ਦੀ ਕੋਸ਼ਿਸ਼ ਕੀਤੀ ਨਹੀਂ ਦੇਖਿਆ ਉਹਨਾਂ ਨੇ ਫੋਨ ਤੇ ਆ ਜਾਂਦੇ ਨੇ ਹਰ ਵਾਰ ਫੋਨ ਤੇ ਅਪਾਇੰਟਮੈਂਟ ਦੇ ਦਿੰਦੇ ਨੇ where does the patient go? Yeah, a few times ਅਸੀਂ ਵੀ ਫੋਨ ਕਰਦੇ ਹੁੰਦੇ that it's inappropriate, right? That we call the doctor because ਸਾਨੂੰ ਪਤਾ like we have to talk but it's very tough too, right? Because ਹੁਣ ਸਾਨੂੰ always ਸਾਰੀ story ਨਹੀਂ ਪਤਾ ਹੁੰਦਾ like what led to this situation but I think that having a good relationship with your family doctor and family doctor ਨੂੰ ਵੀ ਸੋਚ ਹੋਣੀ ਚਾਹੀਦੀ ਹੈ that we are very and you know what and for the most part they're working very hard because patient ਬਹੁਤ ਆ doctor ਘੱਟ ਆ right so they are working very hard and ਆਪਣੇ demands change a lot but I think ਹੁਣ ਆਹ ਨਵੀਂ problem ਆ right that virtually ਨਹੀਂ ਦੇਖਦੇ or ਦੇਖਦੇ ਆ but I feel that ਇਹ communication ਹੋਣੀ ਚਾਹੀਦੀ ਹੈ with the patient and the doctor that builds through relation and ਜਿਹੜੇ most doctor ਹੈਗੇ ਉਹਨਾਂ ਨੂੰ ਪਤਾ ਵੀ ਹੁੰਦਾ ਜਿਹੜੇ elderly patient ਹੁੰਦੇ ਉਹਨਾਂ ਨੂੰ try ਕਰਦੇ ਹੁੰਦੇ to have them come to the clinic right because then
then they can see them and see how they're walking, how they're acting. ਸਰੀ ਮੈਮੋਰੀਅਲ ਹਸਪੀਟਲ ਦੇ ਵਿੱਚ ਪੇਸ਼ੈਂਟਸ ਜਾਂਦੇ ਆ ਐਮਰਜੈਂਸੀ ਰੂਮ ਦੇ ਵਿੱਚ ਕਈ ਘੰਟੇ ਵੇਟ ਕਰਦੇ ਆ, ਕਈ ਵਾਰੀ ਸੇਵਾ ਮਿਲ ਜਾਂਦੀ ਹੈ, ਕਈ ਵਾਰੀ ਬਿਨਾਂ ਡਾਕਟਰ ਨੂੰ ਦੇਖੇ ਵਾਪਸ ਮੁੜੇ ਆਉਂਦੇ ਆ। ਇਹੋ ਜਿਹੀਆਂ ਬਹੁਤ ਕਹਾਣੀਆਂ ਆਪਾਂ ਸੁਣੀਆਂ ਨੇ। ਮਦਰਸ ਡਿਲੀਵਰਿੰਗ ਬੇਬੀਜ਼ ਔਨ ਦ ਫਲੋਰ, ਆਪਾਂ ਇਹ ਕਹਾਣੀਆਂ ਬਹੁਤ ਸੁਣੀਆਂ ਨੇ ਸਰੀ ਮੈਮੋਰੀਅਲ ਹਸਪੀਟਲ ਨੂੰ ਲੈ ਕੇ। ਕੀ ਸਮੱਸਿਆ ਹੈ ਜੀ ਸਰੀ ਮੈਮੋਰੀਅਲ ਹਸਪੀਟਲ ਦੇ ਵਿੱਚ? ਇਜ਼ ਇਟ ਕਿ ਡਾਕਟਰਸ ਤੇ ਨਰਸਿਸ ਜਿਹੜੇ ਵੀ ਹੈਲਥ ਕੇਅਰ ਵਰਕਰਸ ਹੈ, ਕੀ ਉਹਨਾਂ ਦੀ ਕਮੀ ਹੈ, ਉਹ ਘੱਟ ਗਿਣਤੀ ਦੇ ਵਿੱਚ ਨੇ, ਜਾਂ ਫਿਰ ਸਾਡਾ ਇਨਫਰਾਸਟਰਕਚਰ ਸਫੀਸ਼ੀਐਂਟ ਨਹੀਂ ਹੈਗਾ? ਕੀ ਕਮੀ ਹੈ, ਜਾਂ ਦੋਨਾਂ ਚੀਜ਼ਾਂ ਦਾ ਕੰਬੀਨੇਸ਼ਨ? Usually ਇੱਕ ਚੀਜ਼ ਤਾਂ ਨਹੀਂ ਹੁੰਦੀ, but the biggest problem ਜਿਹੜੀ ਆਪਣੇ ਕੋਲ ਹੈਗੀ is a lack of infrastructure, ਜਿਹੜੀ ਹੁਣ ਆਪਾਂ ਨਾ decades behind ਹੈਗੇ ਆ ਆਪਣੇ growth ਨਾਲੋਂ, and so that is the biggest issue, that ਜਿਹੜੇ ਹੁਣ ਆਪਾਂ like ਜਦੋਂ ਆਪਣੇ ਕੋਲ ਪੇਸ਼ੈਂਟ ਇੰਨੇ ਆਉਂਦੇ ਆ ਇੱਕ ਵਾਰੀ, and then ਜਿਹੜੇ ਐਡਮਿਟ ਹੁੰਦੇ ਸਾਡੇ ਕੋਲ ਥਾਂ ਹੀ ਹੈ ਨਹੀਂ ਗਾ ਦੇਖਣ ਨੂੰ, right? So then that a lot of it is, that's why ਅਸੀਂ ਉੱਥੇ ਵੀ ਚਲੇ ਗਏ ਸੀਗੇ across the street and saying that ਸਾਨੂੰ increased footprint, at least ਅਸੀਂ ਉਹ ਤਾਂ patient ਦੇਖ ਸਕਦੇ ਹਾਂ. So it is a massive infrastructural issue and glaring issue that ਜਦੋਂ ਆਪਾਂ compare ਕਰਦੇ ਹਾਂ same population with Surrey and Vancouver. ਹੁਣ ਇਹ ਆਪਣੀ community ਨੂੰ ਤਾਂ ਪਤਾ ਤਾਂ ਹੈਗਾ that ਇਹ ਆਪਾਂ ਤਾਂ ਹੁਣ ਤਾਂ ਸੁਣ ਵੀ ਬਹੁਤ ਲਿਆ ਇਹਨਾਂ ਨੇ, that ਆਪਣੇ ਕੋਲ ਇਹ issue ਤਾਂ ਹੈਗਾ, but ਜਿਹੜੀ nitty gritty issue ਹੈਗੇ ਨਾ, they're the big ones ਜਿਹੜੇ ਹੈਗੇ, like of not only the specialized services but even just bed capacity. Right, so upon to almost 2 or 3 times size jada horn hospital hega is what we need to service the community, right? Feasible solution ki hai da? Well, the feasible solution horn already in the plan, that's the siga second tower waste, that was already in the plan jado inne ah nama tower jado pehla tower kita siga, and onne fit along the way scrap karta tha hega, everything is tied in underneath. So that is the feasible solution, because ਹੁਣ ਦੇਖੋ ਮੈਂ ਜਿਵੇਂ ਪਹਿਲਾਂ ਵੀ ਕਿਹਾ ਸੀ ਤੁਹਾਨੂੰ that ਜਿਹੜੇ majority ਆਪਣੇ ਡਾਕਟਰ ਹੈਗੇ ਉਹ ਤਾਂ ਸਾਰੀ ਚੀਜ਼ਾਂ ਰਹਿੰਦੇ ਨਹੀਂ ਗੇ, ਉਹ ਤਾਂ ਬਾਹਰ ਰਹਿੰਦੇ ਆ। ਸੋ ਜਦੋਂ ਆਪਾਂ ਬਣਾ ਵੀ ਲਿਆ ਵੱਡਾ ਹਸਪਤਾਲ, ਆਏ ਤਾਂ ਹੈ ਨਹੀਂ ਗਾ ਆਪਣੇ ਕੋਲ ਸਟਾਫਿੰਗ ਕਿੱਥੇ ਆਊਗੀ? ਸਟਾਫਿੰਗ ਤਾਂ ਆ ਜਾਣੀ ਆ, ਰਾਈਟ, ਬਿਕਾਜ਼ ਆਪਾਂ ਤਾਂ ਬਾਹਰੋਂ ਵੀ ਰਿਕਰੂਟ ਕਰ ਲੈਣੇ ਆ। ਹੁਣ ਜਿਹੜੇ ਡਾਕਟਰ ਇੱਥੋਂ ਕਾਰਡੀਓਲੋਜਿਸਟ ਅਸੀਂ ਟਰਨ ਅਵੇ ਕਰਦੇ ਹਾਂ, ਔਰਥੋਪੀਡਿਕ ਸਰਜਨ ਅਸੀਂ ਟਰਨ ਅਵੇ ਕਰਦੇ ਹਾਂ, ਬਿਕਾਜ਼ ਉਹਨਾਂ ਕੋਲ ਥਾਂ ਹੈ ਨਹੀਂ ਗਾ ਕੰਮ ਕਰਨ ਨੂੰ। ਹੁਣ BC ਗਵਰਨਮੈਂਟ ਨੇ ਕਿਹਾ ਹੋਇਆ that ਅਸੀਂ ਤਾਂ ਇੰਨੇ OR ਰੂਮ ਚਲਾਉਣੇ ਆ and ਤੁਸੀਂ ਡੀਲ ਕਰੋ, ਤਾਂ ਹੀ ਤਾਂ ਇੰਨੀ ਵੇਟ ਟਾਈਮ ਹੈਗਾ। ਆਈ ਨਹੀਂ ਗਾ that ਇਸ ਪਰ ਜਦੋਂ emergency cases ਹੈਗੇ, sure cancer ਇਹ ਜਿਹਾ ਕੁਛ ਫਿਰ ਤਾਂ ਪੁਸ਼ ਹੈਗੀ ਆ, and actually even the cancer stuff, all the majority of the cancer ਤਾਂ Vancouver treat ਹੁੰਦਾ, like from a surgical standpoint. Okay. And especially ਜਦੋਂ ਆਪਾਂ female gynecological cancer ਕਰਦੇ ਹਾਂ। ਇੱਕ ਡਾਕਟਰ ਨਾਲ ਮੈਂ ਗੱਲ ਕਰਦਾ ਸੀਗਾ, ਡਾਕਟਰ ਹੈਰੀ ਬਰਾਰ, ਉਹ ਵੀ top notch ਹੈਗਾ surgeon, gynecological surgeon, ਉੱਥੇ VGH ਕੰਮ ਕਰਦਾ, and ਉਹ ਵੀ ਬਹੁਤ ਪ੍ਰੈਸ਼ਰ ਕਰਦਾ Fraser Health ਨੂੰ that ਇੱਥੇ ਵੀ ਅਸੀਂ ਸਰਜਰੀ ਕਰੀਏ, because ਜਦੋਂ ਵੀ ਕੋਈ ਵੀ ਇੱਥੇ surgery ਦੀ chance ਹੈਗਾ, opportunity ਹੈਗੀ, like in the sense that ਚਾਹੀਦੀ ਹੈ surgery like for ovaries or for endometrial cancer, ਉਹ ਸਾਰਾ ਕੁਛ ਉੱਥੇ ਹੀ ਹੁੰਦਾ, ਇੱਥੇ ਇੱਕ ਨਹੀਂ ਹੁੰਦਾ। And so it's a very frustrating situation, right? That upon not only are we lacking the services, like the specialized services, but and also the beds too. Right? ਜਿਹੜਾ ਸਰੀ ਦਾ ਸੈਕੰਡ ਹਸਪੀਟਲ ਬਣਨਾ ਹੈ ਜੀ, ਹੁਣ ਸੁਣ ਤਾਂ ਰਹੇ ਵੀ ਬਣ ਜਾਣਾ ਹੈ, ਪਰ ਪਤਾ ਨਹੀਂ ਕਦੋਂ ਬਣ ਕੇ ਤਿਆਰ ਹੋਣਾ, ਉਹਦੇ ਨਾਲ ਕੋਈ ਸਮੱਸਿਆ ਹੱਲ ਹੋਊਗੀ? ਉਹਦੇ ਬੈਡਸ ਤਾਂ ਬਹੁਤ ਥੋੜੇ ਨੇ। No, simply no. Like ਹੁਣ ਜਦੋਂ ਹੋਇਆ ਸੀ ਤਾਂ ਹੀ ਤਾਂ actually ਜਦੋਂ ਜਿਹੜੀ ਸਾਡੀ motivation ਸੀਗੀ to get up and talk, like ਹੁਣ ਆਪਾਂ ਬਹੁਤ ਵਾਰੀ ਗੱਲ ਕੀਤੀ ਹੈ, right? But it was the motivation ਜਦੋਂ ਅਸੀਂ ਇਹ ਦੇਖਿਆ ਨਾ that ਹੀ ਹੈ government the solution। ਹੁਣ ਇੰਨੇ ਸਾਲ, ਮੈਨੂੰ 10 ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ, ਮੈਨੂੰ ਤਾਂ ਸੀਗਾ that okay ਜਦੋਂ ਇਹਨਾਂ ਨੇ ਕੋਈ ਵੱਡਾ announcement ਬਣਾਉਣਾ, big ਕੁਛ ਕਰਨਾ, ਆਪਾਂ ਨਿਊ hospital ਕੀਤਾ, ਅਸੀਂ ਜਦੋਂ dissect ਕੀਤਾ that ਉਹਦੇ ਵਿੱਚ ਹੈ ਕੀ, I was very disappointed, ਤੇ ਹੁਣ ਵੀ disappointment ਹੈਗਾ, ਤੇ ਤਾਂ ਹੀ ਮੈਂ ਇਹਨਾਂ ਨੂੰ ਪ੍ਰੈਸ਼ਰ ਕਰਦਾ and come on these shows to say that ਆਪਣੀ community ਨੂੰ education ਮਿਲੇ, that they ask those questions, because ਆਪਣੀ community ਨੂੰ ਪਤਾ ਹੋਣਾ ਚਾਹੀਦਾ that ਜਿਹੜਾ ਨਵਾਂ hospital ਹੈਗਾ, ਇਹ hospital 4 walls ਦਾ ਨਹੀਂ ਗੱਲ ਹੁੰਦੀ, it's what's inside and what is the service and ਕਿਵੇਂ interconnect ਹੈਗਾ for the rest of the region, because ਆਪਾਂ network ਬਣਾਉਣਾ, right? ਹੁਣ ਜਦੋਂ ਆਪਾਂ Royal Columbian ਆਪਾਂ ਕਹਿੰਦੇ ਹੈਗੇ ਆ that is our subspecialized or super specialized hospital, how is this new hospital connected to Royal Columbian? It's actually farther from Royal Columbian in the sense, and no services. So ਉਹਦੇ ਵਿੱਚ emergency department ਹੋਗੀ, and I think 162 beds bus, and then there's some OR rooms and less OR rooms that ਜਿਹੜਾ ਬਣਦਾ ਹੈਗਾ in
in North Vancouver and what's being made in Burnaby. So it's frustration study healthcare community that's बहुत वधी हुई है that ਜਿਹੜੀ government ਹੈਗੀ ਹੈ, why are they not looking at the data? Data ਤਾਂ ਇਹਨਾਂ ਕੋਲੇ fingertips why what do you think is the reason? Why are they not looking at the data? ਦੇਖੋ ਜਦੋਂ ਨਾ ਆਪਾਂ ਟ੍ਰੀਟਮੈਂਟ ਕਰਦੇ ਹੁੰਦੇ ਆ, ਲਾਈਕ ਇਫ ਸਮਥਿੰਗ ਗੋਜ਼ ਰੋਂਗ, ਲਾਈਕ ਡਾਕਟਰ ਵੀ 100% ਤਾਂ ਹੁੰਦੇ ਨਹੀਂ ਕਿ ਤੁਹਾਨੂੰ ਪਤਾ ਦੇ ਮੇਕ ਮਿਸਟੇਕਸ। ਜਦੋਂ ਅਸੀਂ ਵੀ ਲੁੱਕ ਐਟ the data, we look at ਜਦੋਂ ਆਪਾਂ ਟ੍ਰੀਟਮੈਂਟ ਕਰਦੇ ਹਾਂ, we go along, and ਜਦੋਂ ਆਪਾਂ ਨੂੰ ਲੱਗਦਾ that okay ਆਹ ਟ੍ਰੀਟਮੈਂਟ ਨਹੀਂ ਗੱਲ ਕਰਦੀ, we pivot, ਆਪਾਂ ਚੇਂਜ ਕਰ ਦਿੰਦੇ ਹਾਂ based on ਆਪਣੇ ਮੂਰੇ ਕੀ ਹੈਗਾ ਇਸ ਟਾਈਮ ਤੇ। This is what we're hoping that they would do, that ਉਹ ਥੋੜੀ ਕੀ the pivot ਹੋਊਗੀ, that they will look at the data. Why are they not looking? Why are they not paying attention? I don't know. Because I'm not in government and nor ਮੈਂ ਉਹਨਾਂ ਨੂੰ ਕੋਈ ਸਲਾਹ ਦੇ ਸਕਦਾ, ਪਰ ਮੈਂ ਉਹਨਾਂ ਨੂੰ ਦੱਸ ਸਕਦਾ from inside out, right, that ਅਸੀਂ ਹੁਣ ਸਾਰੀ ਲਾਈਫ ਅਸੀਂ ਡੈਡੀਕੇਟ ਕਰਦੀ to healthcare and every single one of my colleagues, right? So ਅਸੀਂ ਤੁਹਾਨੂੰ collectively ਇਕੱਠੇ ਹੋ ਕੇ ਤੁਹਾਨੂੰ ਕਹਿੰਦੇ ਆ that ਜਿਹੜੀ ਆਹ ਨਵਾਂ ਹਸਪਤਾਲ ਬਣਨਾ, that ਸਾਡਾ ਜਿਹੜਾ ਹੁਣ ਹਾਲ ਹੈਗਾ in the pediatric wards, in maternity, in stroke, ਉਹਦਾ ਕੋਈ benefit ਨਹੀਂ ਹੋਣਾ ਉਹ hospital ਦੇ ਨਾਲ। And so we need to re-look at this. We need to pivot and look at real-time data. ਤੇ ਇਹਨਾਂ ਕੋਲੇ ਹੈਗਾ, they have it all, right? Because ਆਪਣੇ ਕੋਲ ਆਈ ਨਹੀਂਗਾ paper charts ਹੈਗੇ ਤੇ ਉਹਦੀ audit ਕਰਨੀ ਪੈਂਦੀ ਹੈ। This is electronic data, ਇਹਨਾਂ ਕੋਲੇ ਹੱਥਾਂ ਦੇ ਹੈਗਾ, and they can get spreadsheets on length of stay, number of visits, ਕਿੰਨੇ ਪੇਸ਼ੈਂਟ ਆਏ ਆ, ਕਿੰਨੇ ਪੇਸ਼ੈਂਟ ਰਜਿਸਟਰ ਹੋ ਕੇ ਕਿੰਨੇ ਚਲੇ ਗਏ, ਕਿੰਨੇ ਲੋਕ ਆ ਕੇ ਐਡਮਿਟ ਹੋਏ ਆ, every single data on computer 'ਚ ਹੈਗਾ, right? So they have minute by minute data information. The ਜਿਹੜਾ EMR system ਆ ਸਾਡਾ, electronic EMR system ਆ। So that's where the frustration comes in, that you have the data, you know where this is going, you know where the population growth is, and ਉਹਦੇ ਨਾਲ ਕੱਲਾ ਤੁਸੀਂ money ਨਾ ਸਿੱਟੋ, like ਤੁਸੀਂ ਉਹਦਾ actually ਲੋਕਾਂ ਨੂੰ ਦੇ ਕੇ ਉਹਨਾਂ ਦੀ life better ਬਣਾਓ। ਹੁਣ ਜਿਹੜੇ ਜਾ ਕੇ ਵੈਂਕੂਵਰ ਟ੍ਰੀਟਮੈਂਟ ਕਰਦੇ ਆ, ਆਪਾਂ ਨੂੰ ਤਾਂ ਇੱਕ ਤਾਂ ਹੈਗਾ that some people are privileged and lucky that ਉਹਨਾਂ ਦੀ ਟ੍ਰੀਟਮੈਂਟ ਉੱਥੇ ਹੁੰਦੀ ਆ, right? ਪਰ ਉਹਨਾਂ ਦੀ ਫੈਮਿਲੀ ਦੇ ਵਿੱਚ ਕਿੰਨਾ ਅਸਰ ਪੈਂਦਾ? They have to leave it, especially if they're young family, ਉਹਨਾਂ ਨੇ ਜਵਾਕਾਂ ਨਾਲ ਦੇ ਛੱਡਣੇ ਆ, ਫਿਰ ਉਹਨਾਂ ਨੇ ਘਰ 'ਚ ਜਾ ਕੇ ਉੱਥੇ ਜਾਣਾ ਤੇ ਉੱਥੇ ਟ੍ਰੀਟਮੈਂਟ ਕਰਨੀ ਆ, ਫਿਰ they have to make sure that somebody's back. So if we don't even have care within our city, and we are a growing city, and ਜਿਹੜੀ most of the disease burden ਜਿਹੜੀ ਹੈਗੀ ਆ that Vancouver General or Royal Columbian ਦੇਖਦੇ ਆ, it come from here. Heart, stroke, trauma. ਹੁਣ ਇੱਥੋਂ ਹੀ ਜਾ ਕੇ ਅਸੀਂ ਉੱਥੇ ਜਾ ਕੇ ਟ੍ਰੀਟਮੈਂਟ ਕਰਕੇ ਤੇ ਉਦੋਂ ਹੀ ਤੁਹਾਨੂੰ ਘਰੇ ਭੇਜ ਦਿੰਦੇ or ਇੱਥੇ ਭੇਜ ਦਿੰਦੇ ਆ, sorry, right? And so that is where we can't stand for it. And like ਹੁਣ ਦੇਖੋ, it is frustrating working in the system and trying to change within the system, right? So ਤਾਂ ਹੀ ਤੁਹਾਨੂੰ we come to the public and say ਸਾਡੀ ਹੈਗੀ ਆ duty to inform you. Informed consent ਹੁੰਦਾ। Let's say ਤੁਹਾਨੂੰ anemia ਹੈਗਾ ਤੇ ਤੁਹਾਨੂੰ blood ਦੇਣਾ ਪੈਂਦਾ, ਅਸੀਂ ਤੁਹਾਨੂੰ ਸਾਰੇ ਰਿਸਕ ਦੇਣੇ ਆ, ਅਸੀਂ ਤੁਹਾਨੂੰ ਸਾਰੇ ਦੱਸਣਾ this is the risks, this is the reward, ਤੁਹਾਡੀ decision ਆ ਤੁਸੀਂ ਕਰਨਾ ਕੀ ਆ, ਅਸੀਂ ਕਿਸੇ ਨੂੰ push ਨਹੀਂ ਕਰ ਸਕਦੇ। And ਇਹ ਸਾਡੀ fabric that's ਹੈਗਾ in medicine, that we are going to give you informed consent। ਇਹਦਾ ਮਤਲਬ ਹੈਗਾ ਅਸੀਂ ਤੁਹਾਨੂੰ data ਦੇਣਾ ਤੇ ਤੁਸੀਂ ਆਪਦੀ decision ਬਣਾਉਣੀ ਆ। And that is what, we are halke hon sanu ta umeed sigi that apni government ਇਹ ਕਰੂਗੀ, but now we are coming to the public and saying that ਤੁਸੀਂ ਆਪਦੀ informed decision ਬਣਾਓ and ਤੁਸੀਂ ਸੋਚੋ ਤੇ ਇਹ ਕੁਐਸਚਨ ਤੁਸੀਂ ਪੁੱਛੋ ਤੇ ਸਾਡੇ ਕੋਲ ਕਾਹਤੇ ਨਹੀਂ ਇਹ ਸਹੂਲਤਾਂ ਮਿਲਦੀਆਂ। ਹੁਣ ਨੈਕਸਟ ਈਅਰ ਪ੍ਰੋਵਿੰਸ਼ੀਅਲ ਇਲੈਕਸ਼ਨਸ ਹੈ ਜੀ, ਕੈਂਡੀਡੇਟਸ ਨੇ ਆਉਣਾ, ਡੋਰ ਨੌਕਿੰਗ ਵੀ ਹੋਣੀ ਆ, ਘਰ ਤੱਕ ਪਹੁੰਚਣਗੇ, ਆ ਕੇ ਵੋਟਸ ਮੰਗਣਗੇ ਵੋਟਰਸ ਤੋਂ। ਕੀ ਸਵਾਲ ਪੁੱਛਣ ਵੋਟਰਸ, ਕੀ ਸਵਾਲ ਪੁੱਛਣ ਹੈਲਥ ਕੇਅਰ ਨੂੰ ਲੈ ਕੇ ਸਪੈਸ਼ਲੀ ਕੀ ਪੁੱਛਣ? 100% healthcare ਦੇ ਦੇਖੋ every time ਜਦੋਂ ਅਸੀਂ ਰੌਲਾ ਪਾਇਆ ਉੱਥੇ ਆ ਜਾਂਦੇ ਆ, ਰਾਈਟ? ਉਹਨਾਂ ਨੂੰ ਪਤਾ, ਉਹਨਾਂ ਨੂੰ ਡਰ ਵੀ ਹੈਗਾ ਬਿਕਾਜ਼ ਸਰੀ ਦੇ ਵਿੱਚੋਂ ਲਾਸਟ ਟਾਈਮ ਰੈਲੀ ਹੋਣੀ ਸੀ, ਇੱਕ ਦਿਨ ਪਹਿਲਾਂ ਸਰੀ ਮੈਮੋਰੀਅਲ ਹਸਪੀਟਲ ਦੇ ਵਿੱਚ ਕੋਈ ਅਨਾਉਂਸਮੈਂਟ ਹੋਈ ਸੀ, ਇੱਕ ਦਿਨ ਪਹਿਲਾਂ, ਪਰ ਜਦੋਂ ਰੈਲੀ ਹੋ ਕੇ ਵੀ ਫਿਰ ਵੀ ਮਗਰੋਂ ਆ ਗਏ ਤੇ ਉੱਥੇ ਖੜ ਗਏ ਮਸ਼ੀਨਾਂ ਨਾਲ, ਠੀਕ ਹੈ, ਲਾਈਕ ਜਿਹੜਾ ਕਰਦੇ ਆ ਉਹਨਾਂ ਨੇ ਆਪਦਾ ਕਰਨਾ ਤੇ ਅਸੀਂ we have to make sure that ਅਸੀਂ ਕਮਿਊਨਿਟੀ ਦੇ ਰੈਪਰੈਜ਼ੈਂਟ ਕਰਦੇ ਹਾਂ, ਰਾਈਟ? ਅਸੀਂ ਇੱਥੇ ਰਹਿੰਦੇ ਹਾਂ ਐਂਡ ਸਾਡੇ ਜਵਾਕਾਂ ਨੇ ਵੀ ਇੱਥੋਂ ਹੀ ਜਾਣਾ, ਲਾਈਕ this is we are doing it for the kids। And ਹੁਣ ਜਿਹੜੀ
ਜਿਹੜੇ ਤੁਸੀਂ ਕਹਿੰਦੇ ਤੇ ਉਹਨਾਂ ਨੇ ਜਿਵੇਂ ਡੋਰ ਨਾਕਿੰਗ ਕਰਨੀ ਹੁਣ ਦੇਖੋ ਮੈਂ ਤਾਂ ਕਿਸੇ ਨੂੰ ਪੋਲੀਟੀਕਲ ਐਡਵਾਈਸ ਤਾਂ ਨਹੀਂ ਦੇ ਸਕਦਾ ਦੈਟ ਇਜ਼ ਨਾਟ ਮਾਈ ਪੋਜੀਸ਼ਨ ਐਂਡ ਨੋਰ ਨਾ ਮੇਰਾ ਮੈਂਡੇਟ ਹੈਗਾ ਮੇਰਾ ਜਿਵੇਂ ਇਨ ਹੈਲਥ ਕੇਅਰ ਮੈਂ ਤੁਹਾਨੂੰ ਕਹਿੰਦਾ ਸੀ ਇਟਸ ਆਲ ਅਬਾਊਟ ਇਨਫੋਰਮਡ ਕੰਸੈਂਟ ਮੈਂ ਤਾਂ ਤੁਹਾਨੂੰ ਡੇਟਾ ਦੇ ਸਕਦਾ ਮੈਂ ਤੁਹਾਨੂੰ ਦੱਸ ਸਕਦਾ ਦੈਟ ਕੀ ਚੀਜ਼ਾਂ ਕਮੀਆਂ ਹੈਗੀਆਂ ਐਸ ਹਸਪੀਟਲ ਦੇ ਵਿੱਚ ਕੀ ਤੁਹਾਡਾ ਸਟੈਂਡਰਡ ਹੋਣਾ ਚਾਹੀਦਾ ਕਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਵੱਡੇ ਕਮਿਊਨਿਟੀ ਹਸਪੀਟਲ ਸਪੈਸ਼ਲਾਈਜ਼ਡ ਹਸਪੀਟਲ ਦੇ ਵਿੱਚ ਜਿੱਥੇ ਆਪਾਂ ਨੂੰ ਜਾਣਾ ਚਾਹੀਦਾ ਐਂਡ ਸੋ like ਹੁਣ ਤੁਸੀਂ ਦੇਖਿਓ like ਕੋਈ ਵੀ ਪ੍ਰੀਮੀਅਰ ਨਹੀਂ ਬਣ ਸਕਦਾ without going through Surrey. Yes. And so ਹੁਣ ਆਪਣੇ ਕੋਲੇ ਪਾਵਰ ਹੈਗਾ ਇਹ ਚੇਂਜ ਬਣਾਉਣ ਨੂੰ and so ਪਹਿਲਾਂ maybe ਆਪਣੇ ਕੋਲੇ ਹੈ ਨਹੀਂ ਸੀਗੇ ਟਾਕਿੰਗ ਪੁਆਇੰਟਸ that ਕੀ ਆਪਾਂ ਕਹੀਏ ਕੀ ਪੁੱਛੀਏ ਆਪਾਂ ਕੋਲੇ ਇਕੱਲੀ ਸਿੰਗਲ ਆਪਾਂ ਜਿਵੇਂ ਡਿਵਾਈਡਡ ਹੁੰਦੇ ਆ ਉਦੋਂ ਆਪਣੇ ਕੋਲੇ ਘੱਟ ਹੁੰਦਾ ਪਾਵਰ ਹੁਣ ਆਪਣਾ ਜੋ ਆਪਾਂ ਕਮਿਊਨਿਟੀ collectively rally ਕਰਦੀ ਹੈ collectively ਇਕੱਠੇ ਹੋ ਕੇ ਕਹਿੰਦੀ ਹੈ that listen this is not acceptable ਹੁਣ media ਪੁੱਛਦੀ ਹੈ local person ਪੁੱਛਦੇ ਹੁਣ actually media ਦੇ ਨਾਲ ਤੁਹਾਡੇ ਨਾਲ ਤੁਹਾਡੇ other partners ਦੇ ਨਾਲ every resident ਨੂੰ ਪਤਾ that we have a problem ਪਹਿਲਾਂ ਤਾਂ ਸੀਗਾ ਮੈਨੂੰ ਪ੍ਰੋਬਲਮ ਸੀਗੀ that ਮੈਂ ਉੱਥੇ ਗਿਆ ਮੇਰੇ ਨਾਲ ਗੱਲ ਹੋਈ ਤੇ ਮੈਂ ਮੁੜਿਆ ਔਰ ਮੈਨੂੰ ਉਹ ਜਿਹਾ ਡਾਕਟਰ ਮਿਲ ਗਿਆ ਤੇ ਤਾਂ ਹੀ ਮੈਨੂੰ ਪ੍ਰੋਬਲਮ ਆ ਗਈ ਹੁਣ ਜਦੋਂ ਤੁਹਾਨੂੰ ਆ ਕੇ ਡਾਕਟਰ ਕਹਿੰਦੇ ਆ ਦੇਖੋ it is not just a doctor problem like ਹੋ ਸਕਦਾ personality situation ਉਹ ਤਾਂ ਵੱਖਰੀ ਗੱਲ ਆ but it's an infrastructure problem and that is not improving in the near future and ਜਦੋਂ new hospital ਬਣਨਾ in 2030 ਫਿਰ ਵੀ ਨਹੀਂ ਹੋਣਾ and ਜਿਹੜੀਆਂ ਆਹ ਚੀਜ਼ਾਂ ਹੈਗੀਆਂ maternity and pediatrics ਇਹ ਫਿਰ ਵੀ ਨਹੀਂ ਹੱਲ ਹੋਣੀ and so that we have to make that noise now and we have to hold every single elected official accountable ਸਾਰੇ ਜਿਹੜੇ ਆਪਣੇ MLA ਹੈਗੇ ਆ they are elected for a position they are elected to represent us so ਜਿਹੜੀ ਚੀਜ਼ਾਂ ਮੈਂ ਕਹਿੰਦਾ ਉਹ ਉਹਨਾਂ ਨੂੰ ਕਰਨੀਆਂ ਚਾਹੀਦੀਆਂ it's their responsibility to do it not my responsibility ਮੇਰੀ responsibility ਹੈ to take care of the patients but ਜਦੋਂ ਅਸੀਂ ਅੱਕ ਕੇ ਹੱਦ ਕਹਿੰਦੇ that you know what ਅਸੀਂ ਉਹਨਾਂ ਕੋਲੇ ਗਏ ਵੀ ਹੈਗੇ ਆ and we said that listen if you want to represent the community then you should represent on the points that matter because ਆਪਣੇ health ਤੋਂ ਹੋਰ ਕੀ more important ਹੈਗਾ so they absolutely need to come together and ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ that ਉਹ ਜਦੋਂ ਉਹਨਾਂ ਨੇ ਸੀਟ ਉਹ occupy ਕਰਨੀ ਹੈਗੀ ਆ that they need to push the Ministry of Health, Ministry of Finance and the Premier's office to make sure that we get the changes we need in Surrey. Hopefully we will get those changes. We're not going to stop until we do.